ਇਹ ਪੰਜ ਸਿਵੇ ਇੱਕੋ ਦਿਨ ਦੇ ਵਿੱਚ ਬਲਨੇ ਕਿ ਜੇ ਕਰੋਨਾ ਟਾਈਮ ਮਾੜਾ ਟਾਈਮ ਆਇਆ ਸੀ ਉਦੋਂ ਵੀ ਇੰਨਾ ਜਿਹੜਾ ਸੀਗਾ ਕਿ ਪੰਜ ਸਿਵੇ ਉਦੋਂ ਨਹੀਂ ਬਲੇ ਸੀ। ਇੱਕ ਜ਼ਹਿਰੀਲੀ ਸ਼ਰਾਬ ਪੀਣ ਦੇ ਕਾਰਨ ਇਹ ਜਿਹੜਾ ਇੱਕ ਵੱਡਾ ਹਾਦਸਾ ਹੋਇਆ, ਜਿਹੜਾ ਇੱਕ ਭਾਰੀ ਪਰਿਵਾਰ ਨੇ ਜੇ ਆਪਾਂ ਕਹਿ ਸਕਦੇ ਪਰ ਸਾਰੇ ਪਰਿਵਾਰ ਉੱਜੜ ਚੁੱਕੇ ਹਨ, ਕਿਉਂਕਿ ਜਿਨ੍ਹਾਂ ਦੇ ਕਮਾਨ ਦਾ ਜੀ ਸਨ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਹਨ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸ਼ਮਸ਼ਾਨ ਘਾਟ ਦੀਆਂ, ਤੁਹਾਨੂੰ ਵਿਖਾ ਰਹੇ ਹੋ ਜਿਹੜੇ ਸਿਵੇ ਨੇ ਬਲ ਚੁੱਕੇ ਹਨ, ਜਿਹੜੀਆਂ ਅੰਤਿਮ ਰਿਵਾਜ ਹਨ ਉਹ ਕੀਤੇ ਜਾ ਰਹੇ ਹਨ। ਸਭ ਦੀਆਂ ਅੱਖਾਂ ਨਮ ਹਨ, ਤਸਵੀਰਾਂ ਆਪਣੇ ਆਪ ਦੇ ਵਿੱਚ ਬੋਲਦੀਆਂ ਨੇ। ਤੁਸੀਂ ਸਮਝ ਸਕਦੇ ਹੋ ਕਿ ਪਿੰਡ ਦਾ ਕੀ ਹਾਲ ਹੋਵੇਗਾ ਜਿੱਥੇ ਚਾਰ ਸਿਵੇ ਇੱਕੋ ਲਖਤ ਬਲ ਰਹੇ ਹਨ। ਪਿੰਡ ਵਾਲਿਆਂ ਦਾ ਰੋ ਰੋ ਕੇ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਪਿੰਡ ਦਾ ਦੁੱਖ। ਇੱਕ ਜ਼ਹਿਰੀਲੀ ਸ਼ਰਾਬ ਨੇ ਜਿਹੜਾ ਸਾਰੇ ਪਿੰਡ ਇੱਕ ਆਪਾਂ ਕਹਿ ਸਕਦੇ ਸਾਰਾ ਪਿੰਡ ਹੀ ਉਜਾੜ ਕੇ ਰੱਖਤਾ। ਤਕਰੀਬਨ ਹੋ ਚੁੱਕੀਆਂ ਨੇ, ਸਾਡੇ ਨਾਲ ਕੁਛ ਪਿੰਡ ਵਾਸੀ ਵੀ ਮੌਜੂਦ ਜੀ। ਗਰੀਬ ਪਰਿਵਾਰ ਤੇ ਸਾਰੇ ਦੇਖੋ ਬਹੁਤ ਜ਼ਿਆਦਾ ਮਾੜੀ ਗੱਲ ਹੋਈ ਹੈ। ਤੋ ਗਰੀਬ ਬੰਦਾ ਹਰੇਕ ਚੀਜ਼ ਲਾਲਚ ਕੌਣ ਨਹੀਂ ਕਰਦਾ, ਵਿੱਚ ਕਹਿੰਦੇ ਸਸਤੀ ਕਰਕੇ ਪੀ ਲਈ ਜਾਏ ਹੋ ਗਿਆ। ਹਰੇਕ ਬੰਦੇ ਨੂੰ ਐਂ ਹੁੰਦਾ ਵੀ ਮੇਰੇ 10-20 ਰੁਪਏ ਬਚਣ, ਸਿੱਧੀ ਜੀ ਗੱਲ ਤਾਂ ਇਹ ਹੈ। ਦਿਹਾੜੀਦਾਰ ਬੰਦੇ ਤੇ ਘਰ ਘਰ ਦੀ ਹੋਵੇ ਇਹਨਾਂ ਦੇ, ਮਤਲਬ ਛੋਟੇ ਛੋਟੇ ਬੱਚੇ ਨੇ ਇਹਨਾਂ ਦੇ, ਕੋਈ ਵਾਲਾ ਕੋਈ ਹੈ ਨਹੀਂ ਹੁਣ। ਕੀ ਬਣਾ ਬੱਚੇ, ਇਹ ਕਹਿੰਦੇ ਵੀ ਬੱਚਿਆਂ ਨੂੰ ਵੀ ਅਸਲ ਚੀਜ਼ ਮੇਰੀਆਂ ਵਿਵਧਾਂ ਹੋਈਆਂ ਨੇ ਵਿਚਾਰੀਆਂ, ਉਹਨਾਂ ਨੂੰ ਵੀ ਮਾੜਾ ਮੋਟਾ ਕੋਈ ਨੌਕਰੀ ਦਾ ਹੀਲਾ ਹੋਵੇ ਜਾਂ ਬੱਚਿਆਂ ਨੂੰ ਹੋਣਾ ਚਾਹੀਦਾ ਜ਼ਰੂਰੀ ਹੈ, ਉਹ ਆਪਦੀ ਉਮਰ ਕਿਵੇਂ ਲੰਘਾਉਣਗੀਆਂ। ਅੱਜ ਜੇ ਗੱਲ ਕਰੀਏ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਮੀਟਿੰਗ ਵੀ ਹੋਈ ਹੈ ਪਿੰਡ ਵਾਸੀ ਜਿਹੜੇ ਕਿ ਪਿੰਡ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਮੀਟਿੰਗ ਹੋਈ ਸੀ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਕੁਛ ਨਾ ਕੁਛ ਮਦਦ ਕਰਾਂਗੇ। ਕਿਸ ਤਰ੍ਹਾਂ ਦੀ ਦੇਖੋ ਵਿਸ਼ਵਾਸ ਤਾਂ ਦਿੱਤਾ ਹੀ ਉਹਨਾਂ ਨੇ, ਬਾਕੀ ਹੁਣ ਹੋਏ ਤੋਂ ਜਾਣੀ। ਅਸਲ ਗੱਲ ਤਾਂ ਇਹ ਹੈ ਅੱਜ ਦੇ ਟਾਈਮ ਗਰੀਬ ਦੀ ਸੁਣਦਾ ਵੀ ਕੌਣ ਹੈ, ਚੱਕਰ ਇਹ ਹੈ ਜੇ ਆਪਾਂ ਗੱਲ ਕਰੀਏ ਕਿ ਕਿਉਂ ਆਪਾਂ ਜੇ ਜ਼ਿੰਮੇਵਾਰੀ ਦੀ ਗੱਲ ਕਰੀਏ ਕਿਸ ਨੂੰ ਤੁਸੀਂ ਜ਼ਿੰਮੇਵਾਰ ਮੰਨਦੇ ਹੋ, ਕਿਉਂਕਿ ਆਪਾਂ ਪੁਲਿਸ ਕੋਲ ਵੀ ਕਈ ਵਾਰ ਕੰਪਲੇਂਟਾਂ ਕਰ ਚੁੱਕੇ ਸੀਗੇ ਪਰ ਕੋਈ ਉਹਦਾ ਅਸਰ ਵੇਖਣ ਨੂੰ ਨਹੀਂ ਮਿਲਿਆ। ਜ਼ਿੰਮੇਵਾਰੀ ਤਾਂ ਇਹ 'ਚ ਸਰਕਾਰ ਦੀ ਹੁੰਦੀ ਹੈ, ਜਿਹੜੀ ਵੀ ਸਰਕਾਰ ਹੈ ਮੌਕੇ ਦੀ। ਦੇਖੋ ਹੱਕ ਬਣਦਾ ਉਹਦੇ ਨਾਗਰਿਕਾਂ ਦੀ ਜ਼ਿੰਮੇਵਾਰੀ, ਜਾਨ ਮਾਲ ਦੀ, ਸਾਰੇ ਕਹੇ ਦੀ ਜ਼ਿੰਮੇਵਾਰੀ ਤਾਂ ਸਰਕਾਰ ਦੀ ਹੁੰਦੀ ਹੈ, ਹੋਰ ਕੌਣ ਕਰੂ ਤੀਜਾ ਕੇ। ਗੌਰਮੈਂਟ ਦਾ ਹੱਕ ਬਣਦਾ, ਪ੍ਰਸ਼ਾਸਨ ਦਾ ਹੱਕ ਹੈ, ਪਹਿਲਾਂ ਗੌਰ ਹੋ ਜੇ ਜਿਸ ਤੋਂ ਚੰਗੀ ਗੱਲ ਹੈ, ਪਰ ਇੱਥੇ ਮਰੇ ਦਾ ਮੁੱਲ ਪੈਂਦਾ। ਅਸਲ ਗੱਲ ਤਾਂ ਇਹ ਹੈ, ਬਿਲਕੁਲ ਸਹੀ ਕੀਤੇ ਨਾ ਬਾਈ ਜੀ ਦੀ ਗੱਲ ਸਹੀ ਹੈ ਕਿ ਜਦੋਂ ਹਾਦਸਾ ਹੋ ਜਾਂਦਾ ਉਸ ਤੋਂ ਬਾਅਦ ਪ੍ਰਸ਼ਾਸਨ ਦੀਆਂ ਵੀ ਅੱਖਾਂ ਖੁੱਲਦੀਆਂ ਹਨ, ਫਿਰ ਪ੍ਰਸ਼ਾਸਨ ਲੋਕਾਂ ਦੇ ਘਰ ਤੱਕ ਵੀ ਅਪਰੋਚ ਕਰਦਾ, ਪਰ ਜਦੋਂ ਇਹ ਜਿਹੜੇ ਪਿੰਡ ਵਾਸੀ ਹਨ ਪ੍ਰਸ਼ਾਸਨ ਕੋਲ ਜਾਂਦੇ ਹਨ, ਸ਼ਿਕਾਇਤਾਂ ਕਰਦੇ ਹਨ ਪਰ ਕੋਈ ਸੁਣਵਾਈ ਨਹੀਂ ਹੁੰਦੀ। ਸਾਡੇ ਨਾਲ ਹੋਰ ਵੀ ਮੌਜੂਦ ਨੇ, ਮੇਰੇ ਵੀਰ ਜੀ ਕਿਸ ਤਰ੍ਹਾਂ ਦੇਖ ਰਹੇ ਹੋ ਕਿ ਜਿਹੜਾ ਅੱਜ ਸਿਵੇ ਬਲ ਚੁੱਕੇ ਹਨ, ਪਰਿਵਾਰ ਉੱਜੜ ਗਏ ਹਨ, ਸਾਰਾ ਪਿੰਡ ਜਿਹੜਾ ਇੱਕ ਦੁਖੀ ਹੋਇਆ ਪਿਆ, ਮਾਤਮ ਦੇ ਮਾਹੌਲ ਛਾਇਆ ਪਿਆ। ਹਾਂਜੀ ਮਾੜੀ ਹੋ ਗੱਲ ਹੈ, ਔਰ ਬੱਚਿਆਂ ਵਾਸਤੇ ਵੀ ਪੜ੍ਹੋਈ ਹੈ ਮੇਰਾ ਕਾਕਾ, ਸਾਡਾ ਪੜ੍ਹੋਈ ਹੈ ਕਿੰਨੀ ਉਮਰ ਸੀ 40 ਸਾਲ ਦੀ ਉਮਰ, ਉਹਦੀ ਕੀ ਉਮਰ ਆ, ਅੱਜ ਕੁੜੀ ਨਿੱਕੀ ਹੈ 25 ਸਾਲ, ਛੋਟੇ ਛੋਟੇ ਮਹੀ ਆ, ਛੋਟੀ ਭੈਣ ਹੈ ਮੇਰੀ ਉਹ। ਦੇਖ ਸਕਦੇ ਹੋ ਅੱਖਾਂ ਨਮ ਹੁੰਦੀਆਂ ਨੇ। ਜੇ ਗੱਲ ਕਰੀ ਜਾਵੇ ਜਿਸ ਤਰ੍ਹਾਂ ਇਹਨਾਂ ਦੇ ਰਿਸ਼ਤੇਦਾਰ ਦੱਸਿਆ, ਉਮਰ ਤਕਰੀਬਨ 40 ਸਾਲ ਦੀ, ਕੀ 40 ਸਾਲ ਦੀ ਉਮਰ ਹੁੰਦੀ ਹੈ, ਕੱਚੇ ਹਜੇ ਆਪਾਂ ਕਹਿ ਸਕਦੇ ਕਿ ਦੁਨੀਆ ਵੀ ਚੱਜ ਨਾਲ ਨਹੀਂ ਵੇਖੀ ਹੁੰਦੀ ਇਹਨਾਂ ਨੇ, ਜਿਹੜੇ ਇਹ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਹਨ। ਪਿੰਡ ਦੀ ਗੱਲ ਕੀਤੀ ਜਾਵੇ ਤਾਂ ਪਿੰਡ ਦੇ ਵਿੱਚ ਮਾਤਮ ਦਾ ਪੂਰਾ ਮਾਹੌਲ ਛਾਇਆ ਹੋਇਆ ਹੈ। ਪਿੰਡ ਵਾਲਿਆਂ ਦਾ ਆਖਣਾ ਹੈ ਕਿ ਜੇ ਹੁਣ ਕਿਤੇ ਪ੍ਰਸ਼ਾਸਨ ਜਾਂ ਸਰਕਾਰ ਵੱਲੋਂ ਇਹਨਾਂ ਦੀ ਮਾਲੀ ਮਦਦ ਕੀਤੀ ਜਾ ਸਕੇ ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਸਰਕਾਰ ਦੇ ਧੰਨਵਾਦੀ ਹੋਣਗੇ, ਕਿਉਂਕਿ ਸਰਕਾਰ ਨੇ ਵੀ ਇਹਨਾਂ ਨੂੰ ਆਸ਼ਵਾਸਨ ਦਿੱਤਾ ਹੈ ਕਿ ਜਿੰਨੀ ਇਹਨਾਂ ਦੀ ਮਾਲੀ ਹਾਲਤ ਦੀ ਮਦਦ ਕੀਤੀ ਜਾਵੇਗੀ ਸਰਕਾਰ ਵੱਲੋਂ ਅਤੇ ਪ੍ਰਸ਼ਾਸਨ ਵੱਲੋਂ ਕੀਤੀ ਜਾਵੇਗੀ। ਸੰਗਰੂਰ ਤੋਂ ਰਵੀ ਸ਼ਰਮਾ, ਜਗਬਾਣੀ TV।